अपने बच्चों नाल सी पंजाबी क्यों नहीं बोलते, उस गल दे विच इस हीण भावना क्यों। चंडीगढ़ पंजाब दे पिंडां नू उजाड़ के बनाया गया जिन्हां दी अपनी माँ बोली पंजाबी सी। कुछ खिते विच कुछ लोकां दे विच, मैं सारयां नू मैं दोष नहीं देंगा, पंजाबी बोलन दा जिहड़ा चलन है वह घट रहा है। पहला पंजाबी बोलो, हिंदी तुहानू आला दुआला सिखा देगा, अंग्रेजी तुहानू तुहाडा स्कूल सिखा देगा। साडी जुबान है जिहड़ी, साडे अंदर किहड़ा अक्षर किवें इस्तेमाल हुंदा, इहदी भी एक तकनीक है कि भाषा एक विज्ञान है, भाषा दी व्याकरण भी एक विज्ञान है, भाषा का उच्चारण भी एक विज्ञान है। टैंका ठट्ठा डड्डा डड्डा नाल बोलना वो दंदा नाल जबी लानी पैंदी है, ते पप्पा पप्पा पब्बा पब्बा बोलना तो तुहानू बुल बंद करने पैणगे। जावेद अख्तर साहब ने किसी वेले लिखिया सी कि जजे दे पैर ने बिंदी पाण नाल उर्दू नहीं आ जांदी। कलाकार बहुत लोग सुनते हैं, तुहानू किन्ना क लगता वो माँ बोली नू लैके पंजाबी नू खास करके किन्ने क सिर ते दिखाई देंदे ने कलाकार या अदाकार या पेशकार? इन्हां दीआं कुछ आर्थिक मजबूरियां होंदियां ने, कुछ वो कह के भी कुछ कर नहीं सकते कि सीरी दे जट रोवे बोलां विचों नीर वगिया, लिया तरंगली नसीबां नू फरोलीए, मेरे आ जवान ढगिया साडे खेतां विच तेरे गल चीथड़े, नी मेरी इह जवान कणके ते शाहां दे गोदामां चों निकले तूं सोने दा पटोला बण के। घर बच्चे आते हैं वो फोन लैके बह जाते हैं, किसी ना जुड़ते ही नहीं, आंढ गुआढ़ आस पास भी नहीं पता उन्होंने कौन रहा। जिहड़ी चीज़ सानू खोरा ला रही है वह है आर्टिफिशियल इंटैलीजेंसी। आर्टिफिशियल इंटैलीजेंसी जिहड़ी है ना, वो साडी जिहड़ी मौलिक जिहड़ी चीज़ है वो तरस सानू समझौता करना पै रहा। पंजाबी दे बहुत बड़े लेखक सुजीत पात्र साहब का शेर है, जे आई पतझड़ फिर की है तू आउंदी रुत च यकीन रखी, मैं लभ के लियावां कितों कलमा तू फुल्लां जोगी जमीन रिखी। सो इस शेर लिखे नूं लंबा समा तो हो गया, पर जे अज दी गल करिए तां किते ना किते उन्हां दीआं लिखियां इह सतरां पंजाबी माँ बोली ते जरूर टुकदियां ने। अज पंजाबी माँ बोली नूं तराशना पै रिहा, पंजाबी माँ बोली नूं लै के सरकारां कई उपराले करदियां ने, पर लोकी किते ना किते पंजाबी माँ बोली भुलदे जा रहे ने, विसारदे जा रहे ने। सो पंजाबी माँ बोली नूं लै के गल करांगे, साडे नाल भुपिंदर मलिक जी मौजूद ने, सो उन्हां नाल गलबात करांगे। सो मलिक साहब पहला तो बहुत बहुत स्वागत है जी। बहुत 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 शुक्रिया रवि जोखू जी, बहुत सारा धन्यवाद पूरे बाबू शाह नैटवर्क का, बहुत बहुत धन्यवाद। मलिक साहब तुम चाहे मीडिया लाइन जुड़े ब्रॉडकास्ट लाइन जुड़े हो, पर पंजाबी तुहाडी पकड़ बहुत आ, तुसी लम्मा तजर्बा हो गया तुहानू ए आई आर च काम करदिआं नू, सो पंजाबी माँ बोली नू किस तरह देखदे हो? इस तरह है कि जिथे भी जिस खिते साडा जन्म हुंदा, जिथे असी पैदा हुंने आ, जो सानू जबान सीख लैंदे आ, माँ दे पेटों भी सीखते हैं, आले दुआले दे समाज तो भी सीखते हैं, तो मैनू लगता वो जिहड़ी बोली है वो जिहड़ी भाषा वो साडा सरमाया हुंदा, असी उहदे विच ही रोंदे हसदे आ, उहदे विच ही साडे रीति रिवाज ने। ये जिहड़ा समर्पण है ये कुदरती हुंदा है, ते जे तुसीं अपने भाषा पर प्रति समर्पित हैगे हो तां कुछ कर गुजरन दी समर्था अपने आप ही निकल आउंदी है। सो गल करदे आ थोड़े होर, तुहाडा भाषा च लंबा तजर्बा, व्याकरण की हुंदे इहनूं जाणदे हो तुसीं, सो ए आई आर च काफ़ी लंबा समा जुड़े हो, तुहाडा 35 साल का तजर्बा हो गया तकरीबन, सो उत्थे भाषा नूं लैके की मियार आ? देखो असी सारे ऑल इंडिया रेडियो तो मैनू लगता है मेरे जिहड़े उमर के ग्रुप वाले लोग ने या तुहाडी उमर वाले ने या साडे तो पुरानी जिहड़ी जनरेशन सीगी, पंजाबी दीआं खबरां पंजाबी दे जिहड़ी उत्थों दे जिहड़े प्रोग्राम सी वह साढ़े अज भी अंदर रचे मिचे हुए ने। जितों तक तुसीं गल कीती भाषा की तो व्याकरण की, भाषा वैसे तो कहन नूं ये कला दे नाल जुड़िया एक विशा हैगा कि जिन्हें आर्ट रखे या ह्यूमैनिटीज़ रखी हैं वो ही भाषा की गल करता, पर मैं ये जाती तौर पर समझदा कि भाषा एक विज्ञान है, भाषा की व्याकरण भी एक विज्ञान है, भाषा का उच्चारण भी एक विज्ञान है। जे आप पंजाबी भाषा की गल करिए तो आप मुहारनी पढ़ते हैं ऊड़ा ऐड़ा तो लैके यरा लला ववा राड़ा तक, उस तो बाद जिहड़े वक्रे अखर ने, तो उहदे विच साडी जुबान है जिहड़ी साडे अंदर
ਕਿਹੜਾ ਅੱਖਰ ਕਿਵੇਂ ਇਸਤੇਮਾਲ ਹੁੰਦਾ ਇਹਦੀ ਵੀ ਇੱਕ ਤਕਨੀਕ ਹੈ। ਜਿਵੇਂ ਅਸੀਂ ਬੋਲਣਾ ਕੱਕਾ ਖੱਖਾ ਗੱਗਾ ਘੱਗਾ ਨੰਗਾ, ਅਤੇ ਉਹ ਜਿਹੜੀ ਸਾਡੀ ਜੀਭ ਹੈ ਉਹ ਇੱਕ ਅਲੱਗ ਅੱਗੇ ਦੇ ਪੋਰਸ਼ਨ ਨੂੰ ਬੋਲਦੀ ਹੈ। ਜੇ ਤੁਸੀਂ ਬੋਲਣਾ ਚੱਚਾ ਛੱਛਾ ਜੱਜਾ ਝੱਜਾ ਗਈਆਂ, ਅਤੇ ਸਾਡੀ ਜਿਹੜੀ ਜੀਭ ਹੈ ਉਹ ਤਾਲੂ ਨਾਲ ਲੱਗਦੀ ਹੈ। ਅਤੇ ਜੇ ਤੁਸੀਂ ਟੈਂਕਾ ਠੱਠਾ ਡੱਡਾ ਡੱਡਾ ਨਾਲ ਬੋਲਣਾ ਉਹ ਦੰਦਾਂ ਨਾਲ ਜ਼ਬੀ ਲਾਉਣੀ ਪੈਂਦੀ ਹੈ। ਅਤੇ ਪੱਪਾ ਪੱਪਾ ਬੱਬਾ ਪੱਬਾ ਬੋਲਣਾ ਤਾਂ ਤੁਹਾਨੂੰ ਬੁੱਲ ਬੰਦ ਕਰਨੇ ਪੈਣਗੇ, ਅਤੇ ਤੁਸੀਂ ਖੁੱਲ੍ਹੇ ਬੁੱਲਾਂ ਨਾਲ ਪੱਪਾ ਪੱਪਾ ਨਹੀਂ ਬੋਲ ਸਕਦੇ। ਇਸ ਕਰਕੇ ਇਹ ਜਿਹੜੀ ਇਹ ਭਾਸ਼ਾ ਦੀ ਵਿਆਕਰਨ ਹੈ ਇਹ ਉਹਦੇ ਨਾਲ ਤੁਰਦੀ ਹੈ। ਜਿੱਥੋਂ ਤੱਕ ਰਹੀ ਉਚਾਰਨ ਦੀ ਗੱਲ, ਜਿਵੇਂ ਜਾਵੇਦ ਅਖਤਰ ਸਾਹਿਬ ਨੇ ਕਿਸੇ ਵੇਲੇ ਲਿਖਿਆ ਸੀ ਕਿ ਜੱਜੇ ਦੇ ਪੈਰ ਨਾਲ ਬਿੰਦੀ ਪਾਉਣ ਨਾਲ ਉਰਦੂ ਨਹੀਂ ਆ ਜਾਂਦੀ, ਅਤੇ ਉਵੇਂ ਹੀ ਜੇ ਅਸੀਂ ਪੰਜਾਬੀ ਦੇ ਜਿਹੜੇ ਸ਼ਬਦ ਜਿਨ੍ਹਾਂ ਦਾ ਸ਼ੁੱਧ ਉਚਾਰਨ ਹੈ, ਨੰਨੇ ਅਤੇ ਨਾਣੇ ਦਾ ਕੀ ਫਰਕ ਹੈ, ਗ ਅਤੇ ਗ ਦਾ ਕੀ ਫਰਕ ਹੈ, ਫ ਅਤੇ ਫ ਦਾ ਕੀ ਫਰਕ ਹੈ, ਖਰਗੋਸ਼ ਔਰ ਖੋਤਾ ਕੀ, ਹਾਲਾਂਕਿ ਇਹ ਸਾਰੇ ਸ਼ਬਦ ਸਾਨੂੰ ਅਰਬੀ ਫਾਰਸੀ ਉਰਦੂ ਤੋਂ ਆਏ ਹੋਏ ਨੇ, ਲੇਕਿਨ ਸਾਡੀ ਅੱਜ ਬੋਲਚਾਲ ਦੀ ਭਾਸ਼ਾ ਦਾ ਉਹ ਅੰਗ ਬਣ ਚੁੱਕੇ ਨੇ, ਅਤੇ ਇਸ ਕਰਕੇ ਉਹ ਪੰਜਾਬੀ ਨੇ ਉਹ ਸ਼ਬਦ ਅਪਣਾ ਲਏ ਨੇ, ਅਤੇ ਜੋ ਅਸੀਂ ਉਸ ਤਰ੍ਹਾਂ ਦਾ ਉਚਾਰਨ ਨਹੀਂ ਕਰਦੇ ਤਾਂ ਉਹ ਅੱਖਰਦਾਤਾ ਹੈ। ਬਿਲਕੁਲ, ਬਹੁਤ ਸਾਰੇ ਲੋਕਾਂ ਨੂੰ ਤਾਂ ਇਹ ਗੱਲ ਪਤਾ ਹੀ ਨਹੀਂ ਕਿ ਉਚਾਰਨ ਕਿਵੇਂ ਹੁੰਦਾ। ਅਸੀਂ ਦੂਜੀਆਂ ਲੈਂਗੁਏਜ ਤੋਂ ਤਾਂ ਲਏ ਨੇ ਸ਼ਬਦ, ਬਹੁਤਿਆਂ ਨੂੰ ਨਹੀਂ ਪਤਾ ਸੀਗਾ ਇਹ ਚੀਜ਼। ਇਸ ਤਰ੍ਹਾਂ ਉਚਾਰਨ ਦੀ ਜਿਹੜੀ ਗੱਲ ਹੈਗੀ ਹੈ, ਮੈਂ ਜਦੋਂ ਨਵਾਂ ਨਵਾਂ ਰੇਡੀਓ ਲਈ ਅਸਾਈਨਮੈਂਟਸ ਕਰਨੀਆਂ ਸ਼ੁਰੂ ਕੀਤੀਆਂ ਤਾਂ ਸਾਨੂੰ ਇੱਕ ਉਦਾਹਰਣ ਦੇ ਕੇ ਸਾਡੇ ਸੀਨੀਅਰ ਸਮਝਾਉਂਦੇ ਸੀ, ਅਮਰਜੀਤ ਨਾਰੰਗ ਜੀ, ਸਵਰਗੀ ਸਤਾਰ ਮਹਿੰਦਰ ਸਿੰਘ ਜੀ, ਅਤੇ ਹੋਰ ਬੜੀਆਂ ਸ਼ਖਸੀਅਤਾਂ, ਵਿਜੇ ਵਸ਼ਿਸ਼ਟ ਜੀ ਕੋਲੋਂ ਬਹੁਤ ਕੁਝ ਸਿੱਖਿਆ। ਇੱਕ ਕਹਿੰਦੇ ਨੇ ਕਿ ਜਦੋਂ ਤੁਸੀਂ ਕੋਈ ਵੀ ਵਾਕ ਬੋਲਦੇ ਹੋ, ਉਹ ਵਾਕ ਦੇ ਵਿੱਚ ਜਿਹੜੀ ਕੌਮੇ ਦੀ, ਡੰਡੀ ਦੀ, ਜਿਹਨੂੰ ਆਪਾਂ ਅੰਗਰੇਜ਼ੀ 'ਚ ਪੌਜ਼ ਜਾਂ ਫੁੱਲ ਸਟੋਪ ਕਹਿ ਲੈਂਦੇ, ਉਹਦੀ ਅਹਿਮੀਅਤ ਕੀ ਹੈ। ਉਹ ਸਾਨੂੰ ਇੱਕ ਉਦਾਹਰਣ ਦਿੰਦੇ ਹੁੰਦੇ ਸੀਗੇ ਕਿ ਉਹ ਵੈਸੇ ਉਹ ਹਿੰਦੀ 'ਚ ਉਦਾਹਰਣ ਹੈਗੀ ਸੀ ਕਿ ਇੱਕ ਜਗ੍ਹਾ 'ਤੇ ਕੁਝ ਲੋਕ ਬੈਠ ਕੇ ਸ਼ਰਾਬ ਪੀ ਰਹੇ ਸੀ ਅਤੇ ਪੁਲਿਸ ਆਈ ਅਤੇ ਉਹਨਾਂ ਨੂੰ ਫੜ ਕੇ ਲੈ ਗਈ। ਹੁਣ ਪੜ੍ਹਨ ਵਾਲਾ ਖਬਰ ਇਹ ਕਿਵੇਂ ਕਹਿ ਦਿੰਦਾ ਕਿ ਪੁਲਿਸ ਨੇ ਸ਼ਰਾਬ ਪੀਤੇ ਹੋਏ 4 ਵਿਅਕਤੀਆਂ ਕੋਲ ਹਿਰਾਸਤ ਮਿਲ ਲਿਆ। ਗੱਲ ਤਾਂ ਹੈ ਵੀ ਬੰਦੇ ਸ਼ਰਾਬ ਪੀ ਰਹੇ ਸੀ, ਪੁਲਿਸ ਆਈ ਉਹਨੂੰ ਫੜ ਕੇ ਲੈ ਗਈ। ਹੁਣ ਜਿਹਨੂੰ ਪੌਜ਼ ਦੀ ਜਾਂ ਜਿਹਨੂੰ ਕੌਮੇ ਦੀ ਸਮਝ ਥੋੜ੍ਹੀ ਘੱਟ ਹੈ ਜਾਂ ਉਹਦੇ ਕੋਲ ਇਸਤੇਮਾਲ ਨਹੀਂ ਹੋ ਰਿਹਾ, ਤਾਂ ਉਹ ਸ਼ਾਇਦ ਇਹ ਵੀ ਬੋਲ ਸਕਦਾ ਹੈ ਕਿ ਪੁਲਿਸ ਨੇ ਸ਼ਰਾਬ ਪੀਤੇ ਹੋਏ 4 ਵਿਅਕਤੀਆਂ ਕੋਈ ਹਿਰਾਸਤ ਮਿਲ ਲਿਆ, ਵੀ ਪੁਲਿਸ ਨੇ ਸ਼ਰਾਬ ਪੀਤੀ ਹੋਈ ਸੀ। ਮਤਲਬ ਉਹ ਜਿਵੇਂ ਉਰਦੂ 'ਚ ਵੀ ਇੱਕ ਨੁਕਤੇ ਨੇ ਮਹਿਰਮ ਮਹਿਰਮ ਸੇ ਮੁਜਰਮ ਬਣਾ ਦਿਆ, ਉਵੇਂ ਹੀ ਜਿਹੜੀ ਜਦ ਤੱਕ ਅਸੀਂ ਕੌਮਾ, ਡੰਡੀ, ਅਦਕ, ਟਿੱਪੀ, ਬਿੰਦੀ ਅਸੀਂ ਸਹੀ ਤਰੀਕੇ ਨਾਲ ਨਹੀਂ ਲਾਉਂਦੇ, ਓਨੀ ਦੇਰ ਅਸੀਂ ਭਾਸ਼ਾ ਨਾਲ ਇਨਸਾਫ ਨਹੀਂ ਕਰਦੇ। ਬਿਲਕੁਲ ਮਲਿਕ ਸਾਹਿਬ, ਗੱਲ ਤਾਂ ਫਿਰ ਹੋ ਗਈ, ਗੱਲ ਕੀਤੀ ਜਾਵੇ ਤਾਂ ਰਸੂਲ ਹਮਜ਼ਾਤੋ ਦਾ ਇੱਕ ਨਾਵਲ ਆ ਮੇਰਾ ਦਾਗਿਸਤਾਨ, ਉਹ 'ਚ ਬਹੁਤ ਫੇਮਸ ਚੀਜ਼ ਹੋਈ ਆ। ਜਦੋਂ ਸਫ਼ਰ 'ਤੇ ਜਾਂਦੇ ਨੇ, ਉੱਥੇ ਮਿਲਦੇ ਨੇ, ਆਪਣੇ ਦੇਸ਼ ਤੋਂ ਬਾਹਰ ਜਾਂਦੇ ਨੇ, ਵਾਪਸ ਆਉਂਦੇ ਨੇ ਦੇਸ਼ ਦੇ ਵਿੱਚ, ਤਾਂ ਜਿਸ ਮੁੰਡੇ ਨੂੰ ਮਿਲੇ ਹੁੰਦੇ ਨਾ ਉਹਦੀ ਮਾਂ ਨਾਲ ਗੱਲ ਕਰਦੇ ਨੇ, ਮਾਂ ਉਹਨੂੰ ਪੁੱਛਦੀ ਵੀ ਕਿਸ ਤਰ੍ਹਾਂ ਮੇਰਾ ਮੁੰਡਾ ਠੀਕ ਆ, ਕਿੱਦਾਂ ਪਰਿਵਾਰ ਉਹਦਾ, ਕਿਵੇਂ ਕੰਮ ਕਰਦਾ, ਗੱਲਬਾਤ ਹੁੰਦੀ। ਐਂਡ 'ਤੇ ਉਹਦੀ ਮਾਂ ਪੁੱਛਦੀ ਹੈ ਵੀ ਉਹਨੇ ਤੇਰੇ ਨਾਲ ਗੱਲ ਕਿਸ ਜ਼ਬਾਨ 'ਚ ਕੀਤੀ ਸੀਗੀ, ਉਹ ਕਹਿੰਦਾ ਉਹਨੇ ਮੇਰੇ ਉੱਥੇ ਦੀ ਜ਼ਬਾਨ 'ਚ ਗੱਲ ਕੀਤੀ ਸੀ। ਮਾਂ ਕਹਿੰਦੀ ਉਹ ਮੇਰਾ ਪੁੱਤ ਨਹੀਂ ਹੈਗਾ, ਉਹਨੇ ਆਪਣੀ ਮਾਂ ਬੋਲੀ ਛੱਡਤੀ ਆ, ਉਹ ਮੇਰਾ ਪੁੱਤ ਨਹੀਂ, ਉਹ ਮਰ ਗਿਆ ਮੇਰਾ ਪੁੱਤ। ਸੋ ਮਾਂ ਬੋਲੀ ਦੀ ਅਹਿਮੀਅਤ ਆ, ਕਿੱਦਾਂ ਦੇਖਦੇ ਹੋ? ਕਹਿੰਦੇ ਨੇ ਕਿ ਰਸੂਲ ਹਮਜ਼ਾ ਤੋਂ ਵੀ ਇਹ ਗੱਲ ਲਿਖਦੇ ਨੇ, ਕਹਿੰਦੇ ਨੇ ਕਿ ਜੇ ਕਿਸੇ ਨੂੰ ਬਦਦੁਆ ਦੇਣੀ ਹੋਵੇ ਨਾ ਤਾਂ ਉਹਨੂੰ ਕਿਹਾ ਜਾਂਦਾ ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਵੇ। ਪਰ ਮੈਨੂੰ ਨਾ ਬੜੇ, ਮੈਂ ਨਿਰਾਸ਼ਾਵਾਦੀ ਨਹੀਂ ਹਾਂ, ਪਰ ਇੱਕ ਚੀਜ਼ ਬਹੁਤ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਕੁਝ ਖਿੱਤੇ ਵਿੱਚ, ਕੁਝ ਲੋਕਾਂ ਦੇ ਵਿੱਚ, ਮੈਂ ਸਾਰਿਆਂ ਨੂੰ ਮੈਂ ਦੋਸ਼ ਨਹੀਂ ਦਿਆਂਗਾ, ਪੰਜਾਬੀ ਬੋਲਣ ਦਾ ਜਿਹੜਾ ਚਲਨ ਹੈ ਉਹ ਘੱਟ ਰਿਹਾ ਹੈ। ਕਿਉਂਕਿ ਉਹਦਾ ਵੱਡਾ ਕਾਰਨ ਸ਼ਾਇਦ ਪੰਜਾਬੀ ਰੁਜ਼ਗਾਰ ਦੀ ਭਾਸ਼ਾ ਨਹੀਂ ਹੈ ਜਾਂ ਓਨੀ ਨਹੀਂ ਹੈ। ਮੈਂ ਇੱਕ ਗੱਲ ਸੁਰਜੀਤ ਪਾਤਰ ਜੀ ਦੇ ਹਵਾਲੇ ਨਾਲ ਜ਼ਰੂਰ ਕਹਾਂਗਾ ਕਿ ਉਹ ਅਕਸਰ ਕਹਿੰਦੇ ਹੁੰਦੇ ਨੇ ਜਦੋਂ ਉਹਨਾਂ ਨਾਲ ਭਾਸ਼ਾ ਬਾਰੇ ਗੱਲ ਹੁੰਦੀ ਹੈ, ਕਹਿੰਦੇ ਕਿ ਭਾਸ਼ਾ ਦੀ ਤਰਤੀਬ ਜਿਹੜੀ ਹੈ ਉਹ ਬਹੁਤ ਅਹਿਮੀਅਤ ਰੱਖਦੀ ਹੈ। ਹਾਂ, ਕਹਿੰਦਾ ਹਰ ਬੋਲੀ ਸਿੱਖੋ ਸਿੱਖਣੀ ਵੀ ਚਾਹੀਦੀ, ਪਰ ਪੱਕੀ ਵੇਖ ਕੇ ਕੱਚੀ ਨਹੀਂ ਢਾਈ ਦੀ। ਪਹਿਲਾਂ ਪੰਜਾਬੀ ਬੋਲੋ, ਹਿੰਦੀ ਤੁਹਾਨੂੰ ਆਲਾ ਦੁਆਲਾ ਸਿਖਾ ਦੇਗਾ, ਅੰਗਰੇਜ਼ੀ ਤੁਹਾਨੂੰ ਤੁਹਾਡਾ ਸਕੂਲ ਸਿਖਾ ਦੇਗਾ, ਹੋਰ ਭਾਸ਼ਾਵਾਂ ਸਿੱਖਣੀਆਂ, ਜਰਮਨ, ਫਰੈਂਚ, ਉਰਦੂ, ਫਾਰਸੀ, ਕੰਨੜ, ਮਲਿਆਲਮ, ਗੁਜਰਾਤੀ, ਬੰਗਾਲੀ, ਕੋਈ ਵੀ ਭਾਸ਼ਾ ਤੁਸੀਂ, ਔਰ ਖਾਸ ਕਰਕੇ ਬੱਚੋ ਇੰਨਾ ਸਮਰੱਥ ਹੁੰਦਾ ਕਿ ਜਿੰਨੀਆਂ ਮਰਜ਼ੀ ਭਾਸ਼ਾਵਾਂ ਸਿੱਖ ਲਵੇ, ਪਰ ਜਿਸ
ਜਿੱਥੇ ਅਸੀਂ ਜੰਮੇ ਹਾਂ, ਜਿਸ ਭਾਸ਼ਾ 'ਚ ਸਾਨੂੰ ਲੋਰੀਆਂ ਮਿਲੀਆਂ, ਜਿਸ ਭਾਸ਼ਾ 'ਚ ਸਾਨੂੰ ਗਿਆਨ ਮਿਲਿਆ, ਜਿਸ ਭਾਸ਼ਾ 'ਚ ਅਸੀਂ ਮਾਂ ਦੀਆਂ ਝਿੜਕਾਂ ਖਾਧੀਆਂ ਨੇ, ਜਿਸ ਭਾਸ਼ਾ ਦੇ ਵਿੱਚ ਅਸੀਂ ਰੋਏ ਹਾਂ, ਜਿਸ ਭਾਸ਼ਾ ਦੇ 'ਚ ਆਪਣੇ ਆਪ ਨੂੰ ਅਸੀਂ ਐਕਸਪ੍ਰੈਸ ਕੀਤਾ, ਪਹਿਲਾ ਸ਼ਬਦ ਜਿਹੜਾ ਬੋਲਿਆ ਜਿਹੜਾ ਬੋਲਿਆ ਉਸ ਉਹਦੇ ਤੋਂ ਅਸੀਂ ਮੁਨਕਰ ਨਹੀਂ ਹੋ ਸਕਦੇ। ਭਾਸ਼ਾ ਦੇ ਪ੍ਰਤੀ ਸਾਡਾ ਆਪਣਾ ਫਰਜ਼ ਵੀ ਹੈ। ਭਾਸ਼ਾ ਦੇ ਪ੍ਰਤੀ ਇਹ ਨਹੀਂ ਹੈਗਾ ਕਿ ਭਾਸ਼ਾ ਨੇ ਸਾਨੂੰ ਕੀ ਦੇਣਾ ਕੀ ਦੇਣਾ, ਉਹ ਰੁਜ਼ਗਾਰ ਨਹੀਂ ਦਿੰਦੀ, ਉਹ ਅਲੱਗ ਚਰਚਾ ਦਾ ਵਿਸ਼ਾ। ਪਰ ਅਸੀਂ ਭਾਸ਼ਾ ਵਾਸਤੇ ਕੀ ਕਰਦੇ ਹਾਂ? ਅਸੀਂ ਘੱਟੋ ਘੱਟ ਇਹ ਗੱਲ ਆਪਣੇ ਘਰ ਤੋਂ ਤਾਂ ਸ਼ੁਰੂ ਕਰ ਸਕਦੇ ਹਾਂ ਨਾ। ਆਪਣੇ ਬੱਚਿਆਂ ਨਾਲ ਅਸੀਂ ਪੰਜਾਬੀ ਕਿਉਂ ਨਹੀਂ ਬੋਲਦੇ? ਉਸ ਗੱਲ ਦੇ ਵਿੱਚ ਇਸ ਹੀਣ ਭਾਵਨਾ ਕਿਉਂ? ਅੱਜ ਵੀ ਪੰਜਾਬ ਦੇ ਵਿੱਚ ਕੁਝ ਇਹੋ ਜਿਹੇ ਸਕੂਲ ਹੈਗੇ ਨੇ, ਕਿਸੇ 'ਚ ਅਦਾਰੇ ਹੈਗੇ ਨੇ ਜਿੱਥੇ ਇਹ ਜੁਰਮਾਨਾ ਕੀਤਾ ਜਾਂਦਾ ਹੈ ਕਿ ਜੇ ਤੁਸੀਂ ਪੰਜਾਬੀ 'ਚ ਗੱਲ ਕੀਤੀ। ਠੀਕ ਹੈ, ਉਸ ਗੱਲ ਦੀ ਚਰਚਾ ਘੱਟ ਹੁੰਦੀ ਹੈ। ਅਤੇ ਮੈਨੂੰ ਲੱਗਦਾ ਕਿ ਅਸੀਂ ਜਿਹੜੇ ਭਾਸ਼ਾ ਨੂੰ ਪਿਆਰ ਕਰਨ ਵਾਲੇ ਹਾਂ, ਭਾਸ਼ਾ ਦੇ ਪ੍ਰਤੀ ਸੁਹਿਰਦ ਰਵੱਈਆ ਰੱਖਣ ਵਾਲੇ ਹਾਂ, ਸਾਨੂੰ ਚੁੱਪ ਕਰਕੇ ਨਹੀਂ ਬੈਠਣਾ ਚਾਹੀਦਾ, ਸਾਨੂੰ ਇਹਦੇ ਬਾਰੇ ਕੋਸ਼ਿਸ਼ਾਂ ਜਾਰੀ ਰੱਖਣੀਆਂ ਚਾਹੀਦੀਆਂ ਨੇ। ਮਲਿਕ ਜੀ, ਤੁਸੀਂ ਗੱਲ ਕੀਤੀ ਹੈ ਕਿ ਭਾਸ਼ਾ ਨੂੰ ਲੈ ਕੇ, ਜੇ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਪੰਜਾਬ ਸਰਕਾਰ ਬਹੁਤ ਸਿਰਦ ਦਿਖਾਈ ਦਿੰਦੀ ਹੈ। ਉਹਨਾਂ ਨੇ ਕਿਹਾ ਕਿ ਬੋਰਡ ਵੀ ਪੰਜਾਬੀ 'ਚ ਹੋਣੇ ਚਾਹੀਦੇ। ਕਿੰਨੀ ਕੁ ਸੱਚਾਈ ਉਹਦੀ? ਇੱਕ ਲੰਮਾ ਸਮਾਂ ਹੋ ਗਿਆ। ਸਿਰਫ ਬੋਰਡ ਪੰਜਾਬੀ 'ਚ ਲਿਖੇ ਜਾਣ ਨਾਲ ਮੈਨੂੰ ਲੱਗਦਾ ਉਹ ਸਾਰਾ ਕੁਛ ਮੁਕੰਮਲ ਨਹੀਂ ਹੋ ਸਕਦਾ ਜਿਹਦੀ ਲੋੜ ਹੈ। ਆਪਾਂ ਚੰਡੀਗੜ੍ਹ 'ਚ ਬੈਠੇ ਹਾਂ, ਚੰਡੀਗੜ੍ਹ ਦੀ ਸਰਕਾਰੀ ਭਾਸ਼ਾ ਪੰਜਾਬੀ ਨਹੀਂ ਹੈ, ਉਹ ਸਰਕਾਰੀ ਭਾਸ਼ਾ ਅੰਗਰੇਜ਼ੀ ਹੈ। ਔਰ ਮੈਨੂੰ ਲੱਗਦਾ ਇੱਕੋ ਹੀ ਇੱਕ ਰਾਜ ਹੈ ਜਾਂ ਕੇਂਦਰੀ ਸ਼ਾਸਿਤ ਪ੍ਰਦੇਸ਼ ਹੈ ਪੂਰੇ ਮੁਲਕ ਵਿੱਚ ਜਿਹਦੀ ਭਾਸ਼ਾ ਅੰਗਰੇਜ਼ੀ ਹੈ। ਪਰ ਇਸ ਉਲਟ ਇੱਕ ਸੱਚਾਈ ਇਹ ਹੈ ਕਿ ਇਹ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਗਿਆ, ਜਿਨ੍ਹਾਂ ਦੀ ਆਪਣੀ ਮਾਂ ਬੋਲੀ ਪੰਜਾਬੀ ਸੀ, ਉਹਨਾਂ ਵਿੱਚੋਂ ਕੋਈ ਅੰਗਰੇਜ਼ੀ ਨਹੀਂ ਬੋਲਦਾ ਸੀ ਅਤੇ ਨਾ ਹੀ ਅੱਜ ਬੋਲਦੇ ਨੇ। ਅਤੇ ਜਿੱਥੋਂ ਤੱਕ ਰਹੀ ਪੰਜਾਬ ਦੀ ਗੱਲ, ਪੰਜਾਬ ਦੀ ਪ੍ਰਸ਼ਾਸਕੀ ਭਾਸ਼ਾ ਬੇਸ਼ੱਕ ਪੰਜਾਬੀ ਹੈ, ਸਰਕਾਰਾਂ ਨੇ ਬਹੁਤ ਕੰਮ ਕੀਤੇ ਨੇ ਇਹਦੇ ਬਾਰੇ। ਜਿਹੜਾ ਮੌਜੂਦਾ ਸਰਕਾਰ ਇਹ ਗੱਲ ਕਰ ਰਹੀ ਹੈ ਕਿ ਮਾਂ ਬੋਲੀ ਦਿਵਸ 'ਤੇ ਐਲਾਨ ਕੀਤਾ ਗਿਆ ਸੀ ਕਿ ਜਿਹੜੇ ਬੋਰਡ ਹੈ ਪੰਜਾਬੀ 'ਚ ਲਗਾਏ ਜਾਣ, ਜਾਂ ਜਿਹੜੇ ਸੜਕਾਂ ਦੇ ਹੋਲਡਿੰਗ ਹੈਗੇ ਨੇ ਉਹਦਾ ਪਹਿਲਾ ਜਿਹੜਾ ਉਹ ਪੰਜਾਬੀ 'ਚ ਹੋਵੇ, ਬਾਕੀ ਭਾਸ਼ਾਵਾਂ ਬਾਅਦ ਵਿੱਚ ਹੋਣ। ਪਰ ਅਫਸੋਸ ਹੈ ਇਸ ਗੱਲ ਦਾ ਕਿ ਹਾਲੇ ਉਨਾ ਕੰਮ ਅਜੇ ਹੋਇਆ ਨਹੀਂ। ਉਮੀਦ ਕਰਦੇ ਹਾਂ ਕਿ ਕਿਉਂਕਿ ਜੇ ਕਾਨੂੰਨ ਬਣਾਇਆ ਜਾਂਦਾ ਨਾ ਕਿਸੇ ਚੀਜ਼ ਦਾ, ਤਾਂ ਉਹਨੂੰ ਸਖਤੀ ਨਾਲ ਲਾਗੂ ਕਰਨਾ ਪੈਂਦਾ। ਅਤੇ ਮੈਂ ਉਮੀਦ ਕਰਦਾ ਕਿ ਆਪਣੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ, ਪੰਜਾਬੀ ਨੂੰ ਪਿਆਰ ਕਰਨ ਵਾਲੇ, ਗੁਰਮੁਖੀ ਨੂੰ ਪਿਆਰ ਕਰਨ ਵਾਲੇ, ਇਹ ਸਾਰੇ ਲੋਕ ਇਸ ਨੇਕ ਕੰਮ ਵਿੱਚ ਸਰਕਾਰ ਦਾ ਸਾਥ ਜ਼ਰੂਰ ਦੇਣਗੇ। ਸੋ ਗੱਲ ਥੋੜ੍ਹੀ ਕਲਾਕਾਰਾਂ ਦੀ ਵੀ ਕਰ ਲੈਂਦੇ ਹਾਂ। ਕਲਾਕਾਰ ਬਹੁਤ ਲੋਕ ਸੁਣਦੇ ਨੇ, ਤੁਹਾਨੂੰ ਕਿੰਨਾ ਕੁ ਲੱਗਦਾ ਉਹ ਮਾਂ ਬੋਲੀ ਨੂੰ ਲੈ ਕੇ ਪੰਜਾਬੀ ਨੂੰ ਖਾਸ ਕਰਕੇ ਕਿੰਨੇ ਕੁ ਸਿਰਦ ਦਿਖਾਈ ਦਿੰਦੇ ਨੇ? ਮੈਂ ਇਹਦੇ ਵਿੱਚ ਵਿੱਚ ਵਿਚਾਲੇ ਦੀ ਗੱਲ ਨਹੀਂ ਕਰਾਂਗਾ। ਮੈਨੂੰ ਲੱਗਦਾ ਹੈ ਕਿ ਕਲਾਕਾਰ ਜਾਂ ਅਦਾਕਾਰ ਜਾਂ ਪੇਸ਼ਕਾਰ, ਇਹਨਾਂ ਦੀਆਂ ਕੁਝ ਆਰਥਿਕ ਮਜਬੂਰੀਆਂ ਹੁੰਦੀਆਂ ਨੇ, ਕੁਛ ਉਹ ਕਹਿ ਕੇ ਵੀ ਕੁਛ ਕਰ ਨਹੀਂ ਸਕਦੇ। ਹੁਣ ਆਪਾਂ ਤਰਤੀਬ ਵਾਰ ਗੱਲ ਕਰਦੇ ਹਾਂ, ਥੀਏਟਰ ਦੀ ਗੱਲ ਕਰਦੇ ਹਾਂ। ਥੀਏਟਰ ਜਿਹੜਾ ਹੈ ਪੰਜਾਬੀ ਦਾ ਥੀਏਟਰ ਬਹੁਤ ਅਮੀਰ ਹੈ, ਪਰ ਉਸ ਥੀਏਟਰ 'ਚ ਓਨਾ ਕੰਮ ਨਹੀਂ ਹੋ ਰਿਹਾ। ਠੀਕ ਹੈ, ਅੱਜ ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਪ੍ਰੋਫੈਸਰ ਅਜਮੇਰ ਸਿੰਘ ਔਲਖ ਕੋਲੋਂ ਜਾਂ ਗੁਰਸ਼ਰਨ ਸਿੰਘ ਭਾਅ ਜੀ ਕੋਲੋਂ ਜਾਂ ਈਸ਼ਵਰ ਚੰਦਰ ਨੰਦਾ ਕੋਲੋਂ ਜਾਂ ਨੋਰਾ ਰਿਚਰਡਸ ਕੋਲੋਂ ਉਹਨਾਂ ਨੇ ਪ੍ਰਥਾ ਚਲਾਈ। ਉਸ ਤੋਂ ਬਾਅਦ ਅੱਜ ਦੇ ਦੌਰ ਦੇ ਦਵਿੰਦਰ ਦਮਨ, ਅਨੀਤਾ ਸ਼ਬਦੀਸ਼, ਕੇਵਲ ਧਾਲੀਵਾਲ, ਪ੍ਰੋਫੈਸਰ ਸਾਹਿਬ ਸਿੰਘ ਸ਼ਬਦੀਸ਼, ਇਸੇ ਅਨੇਕਾਂ ਹੀ ਇਸ ਤਰ੍ਹਾਂ ਦੇ ਆਪਣੇ ਬਲਬੂਤੇ 'ਤੇ ਪੰਜਾਬੀ ਥੀਏਟਰ ਨੂੰ ਉਹਨਾਂ ਨੇ ਜ਼ਿੰਦਾ ਰੱਖਿਆ ਹੋਇਆ। ਔਰ ਉਹ ਆਪਣੀ ਮਿਹਨਤ ਨਾਲ, ਨੇਕ ਲੇਖਣੀ ਦੇ ਨਾਲ, ਮੈਨੂੰ ਲੱਗਦਾ ਕਿ ਜਿਹੜਾ ਨਾਟਕ ਹੈ ਉਹ ਚੰਗੇ ਸਾਹਿਤ ਨੂੰ ਖੂਬ ਹੂ ਲੋਕਾਂ ਨਾਲ ਸਾਹਮਣੇ ਲਿਜਾਣ ਵਾਸਤੇ ਬਹੁਤ ਵੱਡਾ ਰੋਲ ਅਦਾ ਕਰਦਾ। ਅਤੇ ਦੂਸਰੀ ਗੱਲ ਰਹੀ ਫਿਲਮਾਂ ਦੀ, ਫਿਲਮਾਂ ਕਮਰਸ਼ਲ, ਕਿਉਂਕਿ ਜੇ ਫਿਲਮਾਂ ਕਮਰਸ਼ਲ ਨਾ ਹੁੰਦੀਆਂ ਤਾਂ ਅੱਜ ਪੰਜਾਬੀ ਸਿਨੇਮਾ ਲਗਭਗ, ਜਦੋਂ ਮਨਮੋਹਨ ਸਿੰਘ ਰਾ ਨੇ ਜੀ ਆਇਆਂ ਨੂੰ ਕੀਤੀ, ਉਸ ਤੋਂ ਬਾਅਦ ਕਹਿੰਦੇ ਨੇ ਕਿ ਪੰਜਾਬੀ ਸਿਨੇਮਾ ਦਾ ਸੁਨਹਿਰੀ ਦੌਰ ਸ਼ੁਰੂ ਹੋਇਆ। ਔਰ ਅੱਜ ਪੰਜਾਬੀ ਫਿਲਮਾਂ ਖੂਬ ਚੱਲਦੀਆਂ ਨੇ, ਅੱਜ ਵੀ ਦੋ ਤਿੰਨ ਫਿਲਮਾਂ ਚੰਗੀਆਂ ਚੱਲ ਰਹੀਆਂ ਨੇ। ਪਰ
ਇਹ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਔਰ ਮੈਂ ਪੰਜਾਬੀ ਫਿਲਮਾਂ ਨਾਲ ਜੁੜੇ ਹੋਏ ਸਾਰੇ ਕਲਾਕਾਰਾਂ ਨੂੰ, ਅਦਾਕਾਰਾਂ ਨੂੰ, ਹਦਾਇਤਕਾਰਾਂ ਨੂੰ, ਗੀਤ ਲਿਖਣ ਵਾਲਿਆਂ ਨੂੰ, ਜਿਹੜੇ ਜਿਸ ਵੀ ਇਹਦੇ ਨਾਲ ਵਿਧਾ ਨਾਲ ਜੁੜੇ ਹੋਏ ਨੇ, ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਸਾਡੇ ਕੋਲ ਸਾਹਿਤਕ ਤੌਰ 'ਤੇ ਇੰਨੀ ਅਮੀਰ ਵਿਰਾਸਤ ਹੈ। ਅੱਜ ਤੱਕ ਕਿਸੇ ਨੇ ਨਹੀਂ ਸੋਚਿਆ ਕਿ ਸ਼ਿਵ ਕੁਮਾਰ ਬਟਾਲਵੀ 'ਤੇ ਫਿਲਮ ਬਣਾਈ ਜਾਵੇ, ਅਜੇ ਤੱਕ ਕਿਸੇ ਨੇ ਨਹੀਂ ਸੋਚਿਆ ਕਿ ਅਮ੍ਰਿਤਾ ਪ੍ਰੀਤਮ 'ਤੇ ਫਿਲਮ ਬਣਾਈ ਜਾਵੇ। ਬਾਇਓਗ੍ਰਾਫੀਜ਼, ਆਟੋਬਾਇਓਗ੍ਰਾਫੀਜ਼ ਜੇ ਹਿੰਦੀ 'ਚ ਚੱਲ ਸਕਦੀਆਂ ਤਾਂ ਪ੍ਰੋਫੈਸਰ ਮੋਹਨ ਸਿੰਘ ਦੀ ਬਾਇਓਗ੍ਰਾਫੀ ਕਿਉਂ ਨਹੀਂ ਚੱਲ ਸਕਦੀ? ਪ੍ਰੋਫੈਸਰ ਪੂਰਨ ਸਿੰਘ ਦੀ ਕਿਉਂ ਨਹੀਂ ਚੱਲ ਸਕਦੀ? ਸੰਤ ਸਿੰਘ ਸੇਖੋਂ ਦੀ ਕਿਉਂ ਨਹੀਂ ਚੱਲ ਸਕਦੀ? ਸੰਤੋਖ ਸਿੰਘ ਧੀਰ ਦੀ ਕਿਉਂ ਨਹੀਂ ਚੱਲ ਸਕਦੀ? ਸ਼ਿਵ ਦੀ ਕਿਉਂ ਨਹੀਂ ਚੱਲ ਸਕਦੀ? ਕੀ ਅਸੀਂ ਮਤਲਬ ਹਰ ਚੀਜ਼ ਅਸੀਂ ਇਹੀ ਸੋਚਾਂਗੇ ਕਿ ਇਹ ਚੀਜ਼ ਵਿਕਦੀ ਹੈ ਕਿ ਨਹੀਂ ਵਿਕਦੀ? ਮੈਂ ਇੱਕ ਗੱਲ ਹੋਰ ਜੋੜ ਲੈਂਦਾ, ਗਰੀਬ ਲੋਕਾਂ ਦੀ, ਕਾਮਿਆਂ ਦੀ ਗੱਲ ਕਰਨ ਵਾਲੇ ਸੰਤ ਰਾਮ ਉਦਾਸੀ, ਹਾਂ ਉਹਨਾਂ 'ਤੇ ਕਿਉਂ ਨਹੀਂ? ਕਿਉਂਕਿ ਗਾਣਾ ਬਹੁਤ ਮਕਬੂਲ ਹੋਇਆ ਉਹਨਾਂ ਦਾ। ਹਾਂ ਨਹੀਂ, ਸੰਤ ਰਾਮ ਉਦਾਸੀ ਦਾ ਇਹ ਗੀਤ ਕਾਨਫਰੰਸਾਂ ਵਿੱਚ ਵੀ ਸੁਣਨ ਨੂੰ ਮਿਲਦਾ, ਰਾਜਨੀਤਿਕ ਪਾਰਟੀਆਂ ਵੀ ਇਹ ਗਲਤ ਹੈ ਕਿ ਕਮੀਆਂ ਦਿਮਾਗਦਾਰੀ ਸੂਰਜਾ ਕਮੀਆਂ ਦੇ ਵਿਹੜੇ, ਜਾਂ ਗੱਲ ਲੱਗ ਕੇ ਸੀਰੀ ਦੇ ਜੱਟ ਰੋਵੇ ਬੋਲਾਂ ਵਿੱਚੋਂ ਨੀਰ ਵਗਿਆ, ਲਿਆ ਤਰੰਗਲੀ ਨਸੀਬਾਂ ਨੂੰ ਫਰੋਲੀਏ, ਮੇਰੇ ਆ ਜਵਾਨ ਢੱਗਿਆ, ਸਾਡੇ ਖੇਤਾਂ ਵਿੱਚ ਤੇਰੇ ਗੱਲ ਚੀਥੜੇ, ਨਹੀਂ ਮੇਰੀ ਇਹ ਜਵਾਨ ਕਣਕੇ ਤਿੱਕੇ ਅਤੇ ਸ਼ਾਹਾਂ ਦੇ ਗੋਦਾਮਾਂ 'ਚੋਂ ਨਿਕਲੇ ਤੂੰ ਸੋਨੇ ਦਾ ਪਟੋਲਾ ਬਣ ਕੇ। ਇਹ ਤਾੜੀਆਂ ਵਜਨ ਤੱਕ ਸੀਮਤ ਨਹੀਂ ਹੈ। ਸੰਤ ਰਾਮ ਉਦਾਸੀ ਜਿਸ ਨੇ ਉਹਦੀ ਜ਼ਿੰਦਗੀ ਤੋਂ ਪ੍ਰੇਰਣਾ ਲੈਣ ਵਾਲੀ ਗੱਲ ਹੈ ਕਿ ਉਹ ਬੰਦਾ ਜਿਸ ਬੰਦੇ ਨੇ ਪੰਜਾਬ ਦੀ ਕਿਰਸਾਨੀ ਵਾਸਤੇ, ਕਿਰਤੀ ਵਾਸਤੇ, ਦਲਿਤ ਭਾਈਚਾਰੇ ਵਾਸਤੇ ਜੋ ਇੱਕ ਕਿਸਮ ਦਾ ਇੱਕ ਵਖਰੇਵਾਂ ਸੀ ਉਹਨੂੰ ਪਾੜਨ ਲਈ ਉਹਨੇ ਕਵਿਤਾ ਦਾ ਸਹਾਰਾ ਲਿਆ ਅਤੇ ਅਖੀਰ ਉਹਨੂੰ ਆਪਣੀ ਜਨਮ ਭੂਮੀ 'ਤੇ ਮਰਨ ਭੋਏ ਵੀ ਨਸੀਬ ਨਹੀਂ ਹੋਈ, ਉਹਦੀ ਲਾਸ਼ ਮਿਲੀ ਸੀ ਪਟਨਾ ਰੇਲਵੇ ਸਟੇਸ਼ਨ ਤੋਂ। ਉਹ ਸ਼ਾਇਦ ਬਹੁਤੇ ਲੋਕਾਂ ਨੂੰ ਨਹੀਂ ਪਤਾ, ਲੇਕਿਨ ਇਹੋ ਜਿਹੇ ਜਿਹੜੇ ਲੇਖਕ ਨੇ ਇਹਨਾਂ ਦੀ ਜੀਵਨੀਆਂ ਤੋਂ, ਅਵਤਾਰ ਪਾਸ਼ ਵਰਗੀਆਂ ਬੰਦਿਆਂ ਨੇ, ਰੈਵੋਲਿਊਸ਼ਨਰੀ ਜਿਨ੍ਹਾਂ ਨੇ ਲਿਖਿਆ, ਜਿਨ੍ਹਾਂ ਨੇ ਕ੍ਰਾਂਤੀਕਾਰੀ ਸਾਨੂੰ ਸੇਧ ਦਿੱਤੀ, ਉਹ ਸਾਨੂੰ ਇਨਕਲਾਬ ਕਹਿਣ ਵਾਸਤੇ ਤਾਂ ਸਾਡੇ ਅੰਦਰ ਖੂਨ ਖੋਲਦੇ, ਪਰ ਉਹਨਾਂ ਕੋਲੋਂ ਪ੍ਰੇਰਣਾ ਲੈਣ ਵਾਸਤੇ ਨਵੀਂ ਜਨਰੇਸ਼ਨ ਨੂੰ ਪਤਾ ਕਿਵੇਂ ਲੱਗੇਗਾ ਕਿ ਅਵਤਾਰ ਪਾਸ਼ ਨੇ ਕੀ ਲਿਖਿਆ? ਬਿਲਕੁਲ। ਜਾਂ ਸ਼ਿਵ ਕੁਮਾਰ ਬਟਾਲਵੀ ਨੇ ਇਹ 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 ਉਹਦੇ ਮਗਰ ਸੋਚ ਕੀ ਸੀ, ਇੱਕ ਕੁੜੀ ਜਿਹਦਾ ਨਾਮ ਮੁਹੱਬਤ ਗੁੰਮ ਹੈ, ਜਾਂ ਇਹ ਮੇਰਾ ਗੀਤ ਕਿਸੇ ਨਾ ਗਾਣਾ, ਜਾਂ ਪ੍ਰਭ ਜੀ ਮੈਨੂੰ ਇੱਕ ਗਤੀ ਗੀਤ ਉਧਾਰਾ ਹੋਰ ਦਿਓ। ਉਹਨੇ ਸ਼ਿਵ ਕੁਮਾਰ ਬਟਾਲਵੀ ਵਰਗੇ ਬੰਦੇ ਨੇ ਮੁਹਾਵਰਿਆਂ ਦੀ, ਅਖਾਣਾਂ ਦੀ, ਫੋਕ ਏਡੀਅਮ ਦੀ ਉਮਰ ਵਧਾਈ ਵਧਾਈ ਹੈ, ਅਤੇ ਉਹ ਸਾਨੂੰ ਜੇ ਅਸੀਂ ਨਵੀਂ ਜਨਰੇਸ਼ਨ ਤੱਕ ਲੈਣਾ ਚਾਹੁੰਦੇ ਹਾਂ, ਲਿਜਾਣਾ ਚਾਹੁੰਦੇ ਹਾਂ ਨਾ, ਸਾਨੂੰ ਇਹੋ ਜਿਹੇ ਸਾਹਿਤਕਾਰਾਂ ਦੇ ਉੱਪਰ, ਲੇਖਕਾਂ ਦੇ ਉੱਪਰ, ਗਾਇਕਾਂ ਦੇ ਉੱਪਰ, ਕਲਾਕਾਰਾਂ ਦੇ ਉੱਪਰ ਫਿਲਮਾਂ ਬਣਾਉਣੀਆਂ ਪੈਣਗੀਆਂ, ਬਿਨਾਂ ਇਹ ਸੋਚੇ ਕਿ ਉਹ ਕਮਰਸ਼ਲੀ ਕਿੰਨੀਆਂ ਕੁ ਚੱਲਣਗੀਆਂ। ਬਿਲਕੁਲ, ਕਿਉਂਕਿ ਮਾਂ ਬੋਲੀ ਨੂੰ ਤਾਂ ਜ਼ਿੰਦਾ ਰੱਖਦੇ ਆ। ਗੱਲ ਕੀਤੀ ਚਾਹੇ ਸੰਤ ਰਾਮ ਦਾਸੀ ਜੀ ਹੋਣ ਜਾਂ ਇਹ ਕਲਾਕਾਰ ਹੋਣ, ਬਹੁਤੀ ਨਵੀਂ ਜਨਰੇਸ਼ਨ ਤਾਂ ਜਾਣਦੀ ਨਹੀਂ, ਅੱਜ ਕੱਲ੍ਹ ਮੋਬਾਈਲਾਂ 'ਚ ਸਰਚ ਕਰਦੀ ਆ, ਇਹਨੂੰ ਕਿੰਨਾ ਕੁ ਸਮਝਦੇ ਹੋ ਕਿ ਪੰਜਾਬੀ ਦੀ ਦੇਣ ਅਲੋਪ ਹੁੰਦੀ ਜਾ ਰਹੀ ਆ ਫੋਨਾਂ ਦੀ ਖਾਸ ਕਰਕੇ? ਇਹ ਇੱਕ ਬਹੁਤ ਬਦਕਿਸਮਤੀ ਹੈ, ਮੈਨੂੰ ਲੱਗਦਾ ਕਿ ਜਿਹੜਾ ਬੁੱਧੀਜੀਵੀ ਵਰਗ ਹੈ ਇਹਨੂੰ ਇਹਦੇ 'ਤੇ ਬਹੁਤ ਵੱਡੀ ਵਿਚਾਰ ਚਰਚਾ ਕਰਨ ਦੀ ਲੋੜ ਹੈ, ਕਿਉਂਕਿ ਸਾਡੀ ਮੈਨੂੰ ਲੱਗਦਾ ਜਿਹੜੀ ਸਭ ਤੋਂ ਵੱਡੀ ਦੁਸ਼ਮਣ ਕਹਿ ਲਓ, ਜਾਂ ਜਿਹੜੀ ਚੀਜ਼ ਸਾਨੂੰ ਖੋਰਾ ਲਾ ਰਹੀ ਹੈ ਉਹ ਹੈ ਆਰਟੀਫਿਸ਼ਲ ਇੰਟੈਲੀਜੈਂਸੀ। ਬਿਲਕੁਲ, ਆਰਟੀਫਿਸ਼ਲ ਇੰਟੈਲੀਜੈਂਸੀ ਜਿਹੜੀ ਹੈ ਨਾ, ਉਹ ਸਾਡੀ ਜਿਹੜੀ ਮੌਲਿਕ ਜਿਹੜੀ ਚੀਜ਼ ਹੈ ਉਹਦੇ ਤਰਫ ਸਾਨੂੰ ਸਮਝੌਤਾ ਕਰਨਾ ਪੈ ਰਿਹਾ। ਤੁਸੀਂ, ਮੈਂ ਸ਼ਿਵ ਕੁਮਾਰ ਬਟਾਲਵੀ ਦਾ ਗਮਾਂ ਦੀ ਰਾਤ ਲੰਮੀ ਹੈ, ਜਾਂ ਮੇਰੇ ਗੀਤ ਲੰਮੇ ਨੇ, ਨਾ ਭੈੜੀ ਰਾਤ ਮੁੱਕਦੀ ਹੈ ਨਾ ਮੇਰੇ ਗੀਤ ਮੁੱਕਦੇ ਨੇ, ਉਹਦੇ 'ਚ ਲਾਈਨ ਹੈ ਕਿ ਇਹ ਫੱਟ ਕਿੰਨੇ ਕੁ ਡੂੰਘੇ ਨੇ ਕਿਸੇ ਨੇ ਹਾਥ ਨਾ ਪਾਈ। ਹੁਣ ਤੁਸੀਂ ਇੰਟਰਨੈਟ 'ਤੇ ਸਰਚ ਕਰੋਗੇ ਨਾ ਤਾਂ ਉਹਦੇ 'ਤੇ ਲਿਖਿਆ ਇਹ ਫੱਟ ਕਿੰਨੇ ਕੁ ਡੂੰਘੇ ਨੇ ਕਿਸੇ ਨੇ ਝਾਤ ਨਾ ਪਾਈ। ਔਰ ਜਿਸ ਸ਼ਖਸ ਨੂੰ ਹਾਥ ਔਰ ਝਾਤ ਦਾ ਫਰਕ ਹੈ, ਪਤਾ ਹੈ ਨਾ, ਉਹ ਇਹਦੇ ਨਾਲ ਸਮਝੌਤਾ ਨਹੀਂ ਕਰੇਗਾ। ਇਸ ਕਰਕੇ ਜੋ ਮੌਲਿਕ ਲਿਖਿਆ ਹੋਇਆ ਹੈ ਉਹਨੂੰ ਮੈਂ ਨਹੀਂ ਕਹਿੰਦਾ ਕਿ ਇੰਟਰਨੈਟ 'ਤੇ ਸਾਰੀਆਂ ਚੀਜ਼ਾਂ ਸਹੀ ਨਹੀਂ ਹੈਗੀਆਂ, ਪਰ ਉਹਦੇ ਬਾਰੇ ਜੇ ਕਿਤਾਬਾਂ ਨੂੰ ਸੰਗੀ ਬਣਾ ਲਿਆ ਜਾਵੇ ਨਾ ਤਾਂ ਤੁਹਾਡੀਆਂ ਸਭ ਤੋਂ ਵਧੀਆ ਦੋਸਤ ਹੁੰਦੀਆਂ ਨੇ, ਔਰ ਕਿਤਾਬਾਂ ਤੁਹਾਨੂੰ ਹਨੇਰੇ 'ਚੋਂ ਚਾਨਣ ਦਿਖਾਉਂਦੀਆਂ ਨੇ। ਚੰਗੀ ਕਵਿਤਾ ਪੜ੍ਹੋ, ਚੰਗੀ ਕਹਾਣੀ ਪੜ੍ਹੋ, ਚੰਗਾ ਨਾਵਲ ਪੜ੍ਹੋ, ਅਤੇ ਤੁਸੀਂ ਬੇਸ਼ੱਕ ਚੰਗੇ ਨਾਗਰਿਕ ਬਣੋਗੇ। ਸੋ ਚੰਗੀਆਂ ਕਵਿਤਾ ਪੜ੍ਹੋ, ਨਾਵਲ ਪੜ੍ਹੋ, ਕਿਤਾਬਾਂ ਪੜ੍ਹੋ, ਬਹੁਤ ਘੱਟ ਲੋਕ ਇਹ ਗੱਲ ਕਰਦੇ ਨੇ ਕਿਤਾਬਾਂ ਨਾਲ ਜੁੜਨ ਦੀ ਗੱਲ। ਸੋਸ਼ਲ ਮੀਡੀਆ ਦਾ ਸਮੇਂ ਆ ਗਿਆ, ਜੇ ਸਕੂਲਾਂ 'ਚ ਵੀ ਗੱਲ ਕਰੀ ਜਾਵੇ ਤਾਂ ਸਕੂਲਾਂ 'ਚ ਵੀ ਬੱਚਿਆਂ ਨੂੰ ਸੋਸ਼ਲ ਮੀਡੀਆ ਨਾਲ ਜੋੜ ਦਿੰਦੇ, ਘਰ ਬੱਚੇ ਆਉਂਦੇ ਨੇ ਉਹ ਫੋਨ ਲੈ ਕੇ ਬਹਿ ਜਾਂਦੇ ਨੇ,
ਕਿਸੇ ਨਾਲ ਜੁੜਦੇ ਹੀ ਨਹੀਂ, ਆਂਢ ਗੁਆਂਢ ਆਸ ਪਾਸ ਵੀ ਨਹੀਂ ਪਤਾ ਉਹਨਾਂ ਨੂੰ ਕੌਣ ਰਹਿੰਦਾ। ਇਹ ਵੀ ਇੱਕ ਬਹੁਤ ਵੱਡੀ ਇੱਕ ਚਰਚਾ ਦੀ ਗੱਲ ਹੈਗੀ ਹੈ ਕਿ ਸਾਡੀਆਂ ਜਿਹੜੀਆਂ ਤਰਜੀਹਾਂ ਬਦਲ ਰਹੀਆਂ ਨੇ, ਪਰ ਮੈਂ ਇਹ ਕਹਿੰਦਾ ਕਿ ਜਦੋਂ ਵਕਤ ਬਦਲਦਾ ਹੈ ਨਾ ਤਾਂ ਸਾਨੂੰ ਵੀ ਟੈਕਨੋਲੋਜੀ ਦੇ ਨਾਲ ਬਦਲਣਾ ਚਾਹੀਦਾ। ਹੁਣ ਜਿੱਥੇ ਤੱਕ ਤੁਸੀਂ ਗੱਲ ਕੀਤੀ ਹੈ ਕਿ ਮੋਬਾਈਲ ਇੱਕ ਐਡਿਕਸ਼ਨ ਹੋ ਗਈ ਹੈ ਨਾ, ਅਤੇ ਮੈਨੂੰ ਲੱਗਦਾ ਉਹਦੇ ਵਿੱਚੋਂ ਵੀ ਸਾਨੂੰ ਉਮੀਦ ਦੀ ਕਿਰਨ ਲੱਭਣੀ ਚਾਹੀਦੀ ਹੈ। ਹੁਣ ਬਹੁਤ ਸਾਰੇ ਆ ਇਸ ਤਰ੍ਹਾਂ ਦੇ ਮਾਫ ਕਰਨਾ ਪਲੇਟਫਾਰਮ ਨੇ ਜਿਹਦੇ ਵਿੱਚ ਆਡੀਓ ਬੁੱਕਸ ਆ ਰਹੀਆਂ ਨੇ। ਮੈਂ ਖੁਦ ਵੀ ਬਹੁਤ ਸਾਰੀਆਂ ਆਡੀਓ ਬੁੱਕਸ ਰਿਕਾਰਡ ਕੀਤੀਆਂ ਨੇ ਜਿਹਦੇ ਵਿੱਚ ਬਹੁਤ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀਆਂ, ਰਾਣੀ ਜਿੰਦਾਂ ਦੀ ਗੱਲ, ਨਵਾਬ ਕਪੂਰ ਸਿੰਘ ਦੀ ਗੱਲ, ਅਕਾਲੀ ਫੂਲਾ ਸਿੰਘ ਦੀ, ਹਰੀ ਸਿੰਘ ਨਲੂਆ ਦੀ, ਮਹਾਰਾਜਾ ਰਣਜੀਤ ਸਿੰਘ ਦੀ ਖੁਦ ਜਮਰੌਦ ਦੇ ਕਿਲ੍ਹੇ ਦੀ ਗੱਲ ਹੈ, ਜਾਂ ਵਿਸ਼ਵ ਸਾਹਿਤ ਦੇ ਸ਼ਾਹਕਾਰ ਨਾਵਲਾਂ ਦੀ ਗੱਲ ਹੈ ਜੋ ਜੰਗ ਬਹਾਦਰ ਗੋਇਲ ਜੀ ਨੇ ਕੀਤਾ, ਉਹਨਾਂ ਦੀ ਮੁਹੱਬਤ ਨਾਮਾ, ਔਰ ਕਿੰਨੀਆਂ ਹੀ ਹੀਰ ਵਾਰਿਸ ਸ਼ਾਹ, ਗਿਆਨੀ ਗੁਰਦੇਵ ਸਿੰਘ ਦਾ ਮੇਰਾ ਪਿੰਡ, ਇਹ ਸਾਰੀਆਂ ਕਿਤਾਬਾਂ ਆਡੀਓ ਬੁੱਕਸ ਦੇ ਰੂਪ ਵਿੱਚ ਮੌਜੂਦ ਨੇ। ਠੀਕ ਹੈ, ਉਹ ਕਿਸੇ ਅਲੱਗ ਪਲੇਟਫਾਰਮ 'ਤੇ ਸਾਡੇ ਦਰਸ਼ਕਾਂ ਨੂੰ ਆਪ ਲੱਭਣਾ ਪਵੇਗਾ। ਜੇ ਤੁਸੀਂ ਕਰਦੇ ਹੋ, ਸਫ਼ਰ ਕਰਦੇ ਹੋ, ਤੁਹਾਡੇ ਕੋਲ ਸਮਾਂ ਨਹੀਂ ਹੈ, ਲੰਬਾ ਸਫ਼ਰ ਕਰਦੇ ਹੋ ਤਾਂ ਉਸ ਐਪ 'ਤੇ ਜਾਓ, ਉਹ ਐਂਡਰਾਇਡ 'ਤੇ ਵੀ ਹੈਗਾ, ਆਈਫੋਨ 'ਤੇ ਵੀ ਹੈਗੀਆਂ ਨੇ, ਬਹੁਤ ਕਿਤਾਬਾਂ ਨੇ, ਔਰ ਮੈਨੂੰ ਲੱਗਦਾ ਉਹ ਗਿਣਤੀ ਹੁਣ ਹਜ਼ਾਰਾਂ ਤੱਕ ਪਹੁੰਚ ਗਈ ਹੈ। ਔਰ ਤੁਸੀਂ ਆਡੀਓ ਬੁੱਕਸ ਨੂੰ ਜੇ ਸੁਣਦੇ ਜਾਓ ਤਾਂ ਉਹ ਵੀ ਉਹ ਪੜੇ ਵਰਗੀ ਆ, ਉਹ ਪੜੇ ਵਰਗੀ ਆ, ਅਤੇ ਜੇ ਤੁਸੀਂ ਪਤਾ ਬਾਕੀ ਗੀਤ ਸੁਣ ਸਕਦੇ ਹਾਂ ਤਾਂ ਮੈਨੂੰ ਲੱਗਦਾ ਹੈ ਕਿਤਾਬਾਂ ਵੀ ਆਡੀਓ ਬੁੱਕਸ ਦੇ ਰੂਪ ਵਿੱਚ ਸੁਣੀਆਂ ਜਾ ਸਕਦੀਆਂ ਨੇ। ਮਲਿਕ ਜੀ, ਗੱਲ ਤਾਂ ਬਹੁਤ ਲੰਬੀ ਹੋ ਗਈ ਹੈ, ਮੈਂ ਚਾਹੁੰਦਾ ਕਿ ਲਾਸਟ 'ਤੇ ਤੁਸੀਂ ਆਡੀਅੰਸ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਖਾਸ ਕਰਕੇ ਨਵੀਂ ਜਨਰੇਸ਼ਨ ਨੂੰ? ਆਡੀਅੰਸ ਨੂੰ, ਪੰਜਾਬੀ ਬੋਲਣ ਵਾਲਿਆਂ ਨੂੰ ਨਾ, ਇਹ ਸਾਡੇ ਮਾਂ ਪਿਓ ਨੇ ਨਾ ਇੱਕ ਸਾਨੂੰ ਤੰਦ ਫੜਾਈ ਹੈ ਆਪਣੀ ਭਾਸ਼ਾ ਦੀ, ਉਹਨਾਂ ਨੂੰ ਇਹ ਤੰਦ ਉਹਨਾਂ ਦੇ ਵੱਡੇ ਵਡੇਰਿਆਂ ਨੇ ਫੜਾਈ। ਇਹ ਜਿਹੜੀਆਂ ਬਾਤਾਂ, ਬੁਝਾਰਤਾਂ, ਅਖਾਣਾਂ, ਮੁਹਾਵਰਿਆਂ ਦੀ ਦੁਨੀਆ ਹੈ ਨਾ, ਸਾਡੀਆਂ ਨਾਨੀਆਂ ਦਾਦੀਆਂ ਤੋਂ ਅੱਗੇ ਸਾਡੇ ਤੱਕ ਪਹੁੰਚਦੀ ਹੈ, ਅਤੇ ਇਹ ਨਾ ਇਹ ਆਪਣੇ ਪੁੱਤਰਾਂ ਧੀਆਂ ਨੂੰ, ਦੋਹਤਰਿਆਂ ਪੋਤਰਿਆਂ ਦੋਹਤਰੀਆਂ ਨੂੰ ਅੱਗੇ ਜ਼ਰੂਰ ਪਹੁੰਚਾਓ। ਮੈਂ ਬਾਕੀ ਇੱਕ ਗੱਲ ਹੋਰ ਮੈਂ ਆਪਣੇ ਵੱਲੋਂ ਕਹਿਣੀ ਚਾਹਾਂਗਾ ਕਿ ਜਿਹੜੇ ਲੋਕ ਭਾਸ਼ਾ ਦੇ ਵਿੱਚ ਆਪਣਾ ਕੈਰੀਅਰ ਬਣਾਉਣਾ ਚਾਹੁੰਦੇ ਨੇ ਜਾਂ ਭਾਸ਼ਾ ਨੂੰ ਕਿੱਤੇ ਵਜੋਂ ਅਪਣਾਉਣਾ ਚਾਹੁੰਦੇ ਨੇ, ਸਾਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ ਕਿ ਪੰਜਾਬੀ ਰੁਜ਼ਗਾਰ ਦੀ ਭਾਸ਼ਾ ਨਹੀਂ ਹੈ। ਜੇ ਤੁਸੀਂ ਚੰਗਾ ਕੰਮ ਕਰੋਗੇ ਨਾ ਤਾਂ ਕਦਰਦਾਨਾਂ ਦੀ ਕਮੀ ਨਹੀਂ ਹੈ। ਅਸੀਂ ਜਦੋਂ ਰੇਡੀਓ 'ਚ ਸ਼ੁਰੂ ਕੀਤਾ ਤਾਂ ਸਾਨੂੰ ਸਾਡੇ ਵੱਡਿਆਂ ਨੇ ਤਿੰਨ ਸ਼ਬਦ ਦਿੱਤੇ ਕਿ ਜੇ ਤੁਸੀਂ ਬ੍ਰੌਡਕਾਸਟਿੰਗ ਦੀ ਦੁਨੀਆ ਦੇ ਵਿੱਚ, ਪ੍ਰਸਾਰਣ ਦੀ ਦੁਨੀਆ ਦੇ ਵਿੱਚ ਆਪਣਾ ਨਾਂ ਬਣਾਉਣਾ ਚਾਹੁੰਦੇ ਹੋ ਜਾਂ ਤੁਸੀਂ ਆਪਣੇ ਆਪ ਨੂੰ ਇਹ ਕਹਿਣਾ ਚਾਹੁੰਦੇ ਹੋ ਕਿ ਹਾਂ ਮੈਂ ਆਪਣੇ ਉਸ ਗੱਲ ਨਾਲ ਇਨਸਾਫ ਕਰ ਰਿਹਾ, ਤਾਂ ਤਿੰਨ ਚੀਜ਼ਾਂ ਦਾ ਖਿਆਲ ਰੱਖੋ। ਉਹ ਅੰਗਰੇਜ਼ੀ ਦੀਆਂ ਤਿੰਨ ਪੀਜ਼ ਨੇ। ਮੈਂ ਨਵੀਂ ਜਨਰੇਸ਼ਨ ਨੂੰ ਉਹ ਗੱਲ ਜ਼ਰੂਰ ਦੱਸਣੀ ਚਾਹਾਂਗਾ ਕਿ ਇੱਕ ਤਾਂ ਗੱਲ ਹੈਗੀ ਹੈ ਪ੍ਰੋਨੰਸੀਏਸ਼ਨ, ਜਿਹੜਾ ਉਚਾਰਨ ਸ਼ੁੱਧਤਾ ਉਹ ਜ਼ਰੂਰੀ ਹੈ। ਦੂਸਰੀ ਹੈ ਪ੍ਰੈਜੈਂਟੇਸ਼ਨ, ਉਹ ਹੈਗੀ ਹੈ ਪੇਸ਼ਕਾਰੀ, ਤੁਸੀਂ ਗੱਲ ਕਿਵੇਂ ਕਰਦੇ ਹੋ, ਤੁਹਾਡੀ ਉਸ ਅਗਲੇ ਤੱਕ ਅਸਰ ਕਿਵੇਂ, ਉਹਦੇ ਕੰਨਾਂ ਤੱਕ ਕਿਵੇਂ ਪਹੁੰਚਦੀ ਹੈ। ਅਤੇ ਤੀਸਰੀ ਹੈ ਪੰਕਚੂਏਸ਼ਨ, ਪੰਕਚੂਏਸ਼ਨ ਹੈ ਵਿਆਕਰਨ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ ਵੀ ਕਿੱਥੇ ਕੌਮਾ ਲਾਉਣਾ, ਕਿੱਥੇ ਡੰਡੀ ਲਾਉਣੀ ਹੈ, ਕਿੱਥੇ ਸਵਾਲੀਆ ਨਿਸ਼ਾਨ ਲਾਉਣਾ, ਕਿੱਥੇ ਤੁਸੀਂ ਹੈਰਾਨੀ ਵਾਲੇ ਉਹ ਲਾਉਣੇ ਨੇ, ਤਾਂ ਕਿ ਤੁਹਾਡੀ ਜ਼ੁਬਾਨ 'ਚੋਂ ਨਿਕਲਿਆ ਵਾਕ ਸਿੱਧਾ ਕੰਨਾਂ ਦੇ ਜ਼ਰੀਏ ਹਿਰਦੇ ਤੱਕ ਜਾਵੇ। ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਮੈਨੂੰ ਬੜਾ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਮੈਨੂੰ ਲੱਗਦਾ ਕਿ babushahi.com ਨੂੰ ਵਧਾਈ ਹੈ ਕਿ ਉਹਨਾਂ ਨੇ ਇਸ ਵਿਸ਼ੇ 'ਤੇ ਗੱਲ ਕਰਨ ਵਾਸਤੇ ਮੈਨੂੰ ਚੁਣਿਆ। ਬਹੁਤ ਬਹੁਤ ਧੰਨਵਾਦ, ਧੰਨਵਾਦ, ਥੈਂਕ ਯੂ। ਸੋ ਮਾਂ ਬੋਲੀ ਦੀ ਗੱਲ ਕੀਤੀ ਜਾਵੇ ਤਾਂ ਜਿੱਥੇ ਨਵੀਂ ਪੀੜ੍ਹੀ ਦੂਰ ਹੁੰਦੀ ਜਾ ਰਹੀ ਆ, ਉੱਥੇ ਹੀ ਅੱਜ ਕੱਲ੍ਹ ਦੀ ਟੈਕਨੋਲੋਜੀ ਵੀ ਕਿਤੇ ਨਾ ਕਿਤੇ ਇਸ ਨੂੰ ਲੈ ਕੇ ਭਾਰੀ ਹੁੰਦੀ ਦਿਖਾਈ ਦੇ ਰਹੀ ਆ। ਪਰ ਮਲਿਕ ਸਾਹਿਬ ਵੱਲੋਂ ਕਿਹਾ ਗਿਆ ਕਿ ਜਿੱਥੇ ਲੋਕ ਫੋਨਾਂ 'ਤੇ ਜੁੜਦੇ ਨੇ ਉੱਥੇ ਸਾਹਿਤ ਨਾਲ ਵੀ ਜੁੜ ਸਕਦੇ ਨੇ ਅਤੇ ਮਾਂ ਬੋਲੀ ਨੂੰ ਅੱਗੇ ਲਿਜਾ ਸਕਦੇ ਨੇ। ਚੰਡੀਗੜ੍ਹ ਤੋਂ ਰਵੀ ਜੱਖੂ।